اللهم انكر الفاتحة بسم الله الرحمن الرحيم الحمد لله رب العالمين الرحمن الرحيم مالك يوم الدين إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين اللهم صل على محمد وآل محمد وعجل فرج آل محمد بسم الله الرحمن الرحيم بانیان فرش ادا دے جملہ مرحومین واسطے اپنے اپنے مرحومین واسطے لاوارث مومنین مومنات جتنے بھی تساں بیٹھے ہو میں ذاتی طور تواڈے چہروں تو واقف نہیں تے محبت پور میری حاضری بھی اس مقام تے پہلی ہے پر اتنا میں یقین نال آکھ سکنا پورے وسوک نال تساں جتنے بھی آئے بیٹھے ہو وسدے گھراں دے لوگ تے سید ہون دے ناطے جلال پور دے گردو نواز لے او میری دلوں دعا ہے شالا تساں وسدے رہو میں تیرے سامنے انہاں مرحومین دا ذکر کیتا ہے جنہاں دا فاتحہ پڑھن والا کوئی نہیں بلا ہوئے تیرے سادات تو دام مرحومین واسطے ملت دے شہدا واسطے مرحومین ذاکرین مومنین علماء حق واسطے تے بالخصوص میرے بابا مرحوم واسطے مشترکہ فاتحہ پڑھو چا بسم اللہ الرحمن الرحیم وعدہ وفا ہو گیا ہن وقت بڑا مختصر رہ گئے میں تا اپنی ذاکری چ اگر صحت ٹھیک ہوئے تو میں کوشش کیتی ہے کڈا دا دار کو دھوکھا نہ ہوئے میں اپنے طرفوں کڈا نہیں دھوکھا دیتا مجبوری ہے مصروف دیہاڑن جا جاتے حاضری لواونی ہوندی ہے بہرحال جڑا وقت رہ گئے سنواونے دکھ ہیں تے دکھ ہوندے سناونے جڑا پانی نہیں رت روندا رہی آج تا سید سجاد دا جنازہ ہی آونے تے وقت بھی میں کو منت کرنی پوے منت نہ کرے سن نالے اگر میں تواری منت کرے سن تے تساں رو ہی پوسو نا جتنا رو سو تارے روان نال بھویں دریا بن ونے رونا تساں پانی
ایک قبر حسین دی میں کو قسم ہے 40 سال نہیں سجاد پھپھی دے برکے کو اج وی رت پیا بڑے منظوری والے دا دار بیٹھے ہو سید سجاد یاد رکھا ہے کسے بندے دی غیرت دا نام نہیں غیرت اللہ اللہ دی غیرت دا نام ہے سید سجاد او مالک آدھا ہے میں کو اپنے بندان چوئی غیرت مند بندے نال پیار ہے مالک تیرے بندان دی غیرت تا ہے ماں دھی بھین تیری نہ ماں ہے نہ تیری دھی ہے نہ تیری بھین ہے تیاں کہے میں آپ وڈا غیرت مندہ پیاری تے کو غیرت مند بندے نالے مالک تیری غیرت ہے کیا محبت پورا لیا میں لگا ونیا بعد کوئی اعتراض نہ کرے سید کیڑی کتاب دے جملے پڑھ گئے میری عقیدے دی کتاب دے جملے سمجھ آگی تو یقیناً تواری آنکھ دا وضو ہو ویسی میں پوچھا ہے مالک تیری غیرت کیا ہے میرے دل تے آواز آئی اون صابر جائیں بندے میری غیرت دیکھنی ہے او اتھا نہ دیکھے او شام دے بازار مجھ دیکھے میری ٹر دی پھر دی غیرت دا نا سید سجاد ہے میں تا ہن بھی اس سال ہی شام گیا ہم تے وفائے زندگی محرم سفر تو بعد وقتی ویسا جڑے نیوے گئے میں دعا پیا منگنا مولا تو کو گھن ون شام دے بازار جڑے گئے او میری گوئی دے سن کیو جیاں ماحول ہوندے حیات برا 2011 چ میں محرم پڑھا کربلا پہلے اسا شام گیا سے تے محرم دا چن نہیں اسا شام وچ ڈٹھا اونلے تے حالات ہی ٹھیک ہیں مولا ہن بی بی دے روضے دی محافظت فرماوے بھائی عامر جڈا اسا شام دے بازار وچ گئے ہیں نا اتھن ڈیر سارے ماتمی نال ہیں انہاں اتھاں ایک نوہ خانہ نوہ پڑھا تے جڑے ماتمی ہیں انہاں سینے دا نہیں اتھاں بازار وچ منہ دا ماتم کیتا میں وہ نوے دیا ستلا چ پڑھنا جڑے قدر کر سکدے انہاں بازار شام وچ نوہ اے پڑھا بازار دا پند کوئی سوکھا ہے پوچھ بھیڑ بازار مہاری تو اے اوے لے دا مر گیا ہے جڈا لتھی اے سائن سواری جے کو سمجھ نہ آئی ہوئے بازار اچ ماں کو اٹھ تو لاندھا دیکھ کے مر گیا ہا حسین دا بچڑا بندے دی غیرت نہیں اللہ دی غیرت دا نام ہے سجاد اے بھائی انہاں تو پہلے جڑے پڑھتے پین قبلہ صاحب ہونا تو کو ڈس گئے نا جو مولا حسین آکھا میرے 100 پتر ہوئے نا میں نا علی رکھاں جڑا شام دے دربار اچ پہلی پیشی آئی نا تے یزید دی نگاہ پئی ہے سید سجاد تے شمر والے پاسے دیکھ کے آدھے شمر لفظ دی قدر ضرور کرائے یزید آدھے تو کو خوف علی کو لتنا ہا کربلا دے میدان اچ حسین دے 6 مہینہ دے علی کو تساں 3 دفعہ مارے تساں قدر نہ کرے سو تے رب جانے کون کرے سی 6 مہینہ دے علی کو تساں 3 دفعہ مارا ہے اے 24 سالاں دا علی جیندا کیوں کھلنے اے ڈر ہا نا اے خوف آ حسین دے بچڑے دا یار تو کوئی میں سمجھ نہ آئی ہوئے تو لکھان والا تو بڑے سونے انداز نہ لکھ گئے ڈرتا تھا اتنا سید سجاد سے یزید بیمار کو بھی نہ رکھ سکا زنجیر کے بغیر میں قدردانہ دے مجمع بھی اپڑ لوں باہ میں زنجیران چھا اے ڈر ہا حسین دے بچڑے دا عدد 24 سالاں دا علی کیوں گھنے سی میرا دے تو انام ودا میں ہنے مرے نا تو اجو روان واسطے 17 تے 17 ہیں میرے والد بزرگوار دیاں مولا انہاں دے درجات بلند فرماوے اج دے دین دا صدقہ سید سجاد دا صدقہ
ਇਹ ਉਹਨਾਂ ਦੇ ਲਫ਼ਜ਼ ਨੇ ਉਹ ਪੜਦੇ ਰਹਿੰਦੇ ਹਨ ਯਜ਼ੀਦ ਜਿਤਨੇ ਹੀ ਕਮੀਨਾ ਹਨ ਸ਼ਿਮਰ ਤੋਂ ਦੇਖ ਕੇ ਆਦੇ ਜ਼ਾਲਿਮਾਂ ਮਾਰਨਾ ਹਵੀ ਨਾ ਉੱਥਾਂ ਹੀ ਮੈਦਾਨ ਵਿੱਚ ਮਾਰ ਛੋਣਿਆ ਹੁਣ ਆਦੇ ਮੈਂ ਇੱਥਾਂ ਮਰੇ ਨਾ ਇੱਥਾਂ ਮਰੇ ਸਾਂ ਇੱਥਾਂ ਇਹਦੀਆਂ ਵਹਿਣ ਹੀ ਦੇਦੀਆਂ ਖਣੀਆਂ ਬਾਬੇ ਹੁਣ ਪੜਦੇ ਰਹਿੰਦੇ ਹਨ ਸ਼ਿਮਰ ਯਜ਼ੀਦ ਦੇ ਪਾਸੇ ਦੇਖ ਕੇ ਕਹਿ ਕੇ ਮਾਰ ਕੇ ਆਦੇ ਨਾ ਘਬਰਾ ਭੇਣੀ ਦੇ ਦੇਥੇ ਅੱਗੇ ਵੀ ਅਸਾਂ ਢੇਰ ਮਾਰ ਜੁਗ ਲਾਉਦਾ ਮੇਰੀ ਮਜਲਿਸ ਦਾ ਜਿਹੜੇ ਕਦਰਦਾਨ ਬੈਠੇ ਯਜ਼ੀਦ ਆਦੇ ਇੱਕੋ ਨਹੀਂ ਮਾਰਨਾ ਇੱਕੋ ਨਹੀਂ ਮਾਰਨਾ ਨਾਲੇ ਤੁਸਾਂ ਮਰੇ ਸੋ ਇਹ ਇੱਕ ਦਫ਼ਾ ਮਰਸੀ ਮੈਂ ਤਾਂ ਮੈਦਾਨ ਏ ਕਰਬਲਾ ਚ ਕੋਈ ਨਾ ਮੈਂ ਤਾਂ ਇਹੀ ਕੋਲੀ ਬਦਲਾ ਗਿਣ ਸੰਗਨਾ ਮੈਂ ਤੁਹਾਕੂ ਇੱਕ ਤਰੀਕਾ ਦੱਸੇ ਨਾ ਤੁਹਾਕੂ ਨਾ ਮਾਰਨਾ ਪੋ ਸੀ ਇਹ ਆਪੇ ਮਰਵੇ ਸੀ ਮੈਂ ਉਹ ਲਫ਼ਜ਼ ਵੀ ਅੱਪੜਦਾ ਤੇ ਕੋਈ ਕਬਰ ਚ ਯਾਦ ਆ ਗਏ ਤੇਰੀਆਂ ਕਬਰ ਚ ਅੱਖਾਂ ਦਾ ਵਜ਼ੂ ਹੋਵੇ ਸੀ ਮੈਂ ਸਹੀ ਅਤਾ ਮੈਨਾ ਸ਼ਿਮਰ ਆਦੇ ਉਹ ਕਿਹੜਾ ਤਰੀਕਾ ਜਿਹੜਾ ਮਾਰਨੀ ਨਾ ਪੋ ਸੀ ਤੇ ਆਪੇ ਮਰਵੇ ਸੀ ਯਜ਼ੀਦ ਆਦੇ ਤੁਸਾਂ ਹਥਿਆਰ ਨਾਲ ਮਰੇ ਸੋ ਇੱਕ ਦਫ਼ਾ ਮਰ ਸੀ ਮੇਰੇ ਤਰੀਕੇ ਨਾਲ ਅਗਰ ਇੱਕ ਮਰੇ ਸੋ ਇਹ ਜੇ ਤੱਕ ਜੀ ਸੀ ਮਰ ਕੇ ਜੀ ਸੀ ਆਖਰੀ ਅਦਾਦਾਰ ਤੱਕ ਮੈਂ ਲਫ਼ਜ਼ ਆਖਣ ਕਦਰ ਤੁਸਾਂ ਆਪ ਕਰਨੀ ਹੈ ਤੇ ਯਕੀਨਨ ਕਦਰ ਕਰ ਸਕਦੇ ਹੋ ਤੁਸਾਂ ਸ਼ਿਮਰ ਆਦੇ ਉਹ ਕਿਹੜਾ ਤਰੀਕਾ ਜਿਹਦੇ ਨਾਲ ਨਾ ਮਾਰਨਾ ਪੋ ਸੀ ਇਹ ਮਰ ਵੈ ਸੀ ਹੱਥ ਕਿਤਨੇ ਜਿਹੜੇ ਅੱਲਾ ਬਣਾਏ ਵੀ ਮਾਤਮ ਵਾਸਤੇ ਯਜ਼ੀਦ ਆਦੇ ਵੱਜ ਸੁਣ ਗਿਨੋ ਤਲਵਾਰ ਦੇ ਨਾਲ ਇੱਕੋ ਨਾ ਮਾਰੋ ਪੱਥਰ ਦਿਲ ਦਾ ਮੈਦਾਨ ਮੈਂ ਨਹੀਂ ਤਲਵਾਰ ਦੇ ਨਾਲ ਇੱਕੋ ਨਾ ਮਾਰੋ ਇਹ ਗੈਰਤ ਦਾ ਵੀ ਮਾਰੇ ਕਮੀਨਾ ਆਦਾ ਇੱਕੋ ਕਦਮ ਕਦਮ ਤੇ ਮਾਰਨਾ ਹੈ ਇਹਦੀ ਮਾਂ ਘਿਨ ਆਓ ਬਾਜ਼ਾ ਹੁੰਦੇ ਤਾਂ ਲਫ਼ਜ਼ ਨੇ ਪੱਥਰ ਤਾਂ ਨਹੀਂ ਹੁੰਦੇ ਕਦਮ ਕਦਮ ਤੇ ਮਾਰਨਾ ਹੈ ਇਹਦੀ ਮਾਂ ਘਿਨ ਆਓ ਬਾਜ਼ਾ ਬੋਲਣਾ ਨਹੀਂ ਆਪਣੀ ਆਉਣ ਵਾਲੀਆਂ ਨਸਲਾਂ ਕੋ ਦੱਸਣਾ ਅੱਲਾਹ ਦੀ ਗੈਰਤ ਦਾ ਨਾਂ ਹੈ ਸਜਾਦ ਰੋਣ ਵਾਲੇ ਲੋਗੋ ਅਗਰ ਇਜਾਜ਼ਤ ਦਿਓ ਬੇਸ਼ੱਕ ਮੈਂ ਅੱਗਾਂ ਹਾਜ਼ਰੀਆਂ ਲਵਾਉਣੀਆਂ ਪਰ ਤੁਹਾਡੇ ਤਾਂ ਦਿਲ ਦੀ ਹਸਰਤ ਹੈ ਜਨਾਜ਼ੇ ਹੀ ਆਵਣੇ ਮੈਂ ਚਾਹੁੰਦਾ ਹਰ ਅਦਾਦਾਰ ਦਾ ਉਮਲੇ ਹੱਥ ਕਬਰੇ ਹੁਸੈਨ ਨਾਲ ਮਸਤ ਥੀਵੇ ਜਿਹੜੇ ਸਜਾਦ ਦਾ ਜਨਾਜ਼ਾ ਆਵੇ ਇੱਕ ਜੁਮਲਾ ਸਜਾਦ ਦੀ ਗੈਰਤ ਦਾ ਮਿਆਰ ਦਾ ਦੱਸਾਂ ਕਦਰ ਕਰ ਸੰਗੋ ਤਾਂ ਸ਼ਾਮੇ ਗਰੀਬਾਂ ਕਿਆਮਤ ਤੋਂ ਘੱਟ ਨਹੀਂ ਪੜ੍ਹਨ ਵਾਲੇ ਪਹਿਲੇ ਸ਼ਾਮੇ ਗਰੀਬਾਂ ਦਾ ਤਜ਼ਕਰਾ ਕਰ ਗਏ ਤੇ ਸਾਰੇ ਜਾਣਦੇ ਹੋ ਜਿਹੜਾ ਖੈਮਾ ਕੋ ਬਹਾ ਲੱਗੀ ਹੈ ਨਾ ਮੇਰੀ ਆਲੀਆ ਸੈਨ ਰਿਵਾਇਤ ਕਰਦੇ ਨੇ ਮੈਂ ਬਹਿਰ ਵੰਜਣ ਲੱਗੀ ਹਾਂ ਅੱਜਾ ਮੈਂ ਖੈਮਾ ਦੇ ਬਹਿਰ ਨਹਿਮ ਗਈ ਦੋ ਹੱਥ ਮੇਰੇ ਕਦਮਾਂ ਤੇ ਆਏ ਬਾਬਾ ਕਿਸੇ ਆਮ ਬੀਬੀ ਦੇ ਨਹੀਂ ਨਜੀਬ ਉੱਤਰ ਫੈਨ ਸਈਆ ਦਾਦੀ ਦੇ ਜਿਹੜੇ ਅਦਬ ਦੀ ਜ਼ਾਕਰੀ ਨਾਲ ਪਿਆਰ ਕਰਦੇ ਹੋ ਕਾਇਨਾਤ ਦੀ ਸਾਰਾਂ ਤੋਂ ਵੱਡੀ ਨਜੀਬ ਅਲੀ ਦੀ ਧੀ ਉਹਦੀ ਅਜ਼ਮਤ ਦਾ ਅੰਦਾਜ਼ਾ ਆਪ ਕਰ ਗਿਨੋ ਜੇ ਕੋ ਅਲੀ ਦੀ ਧੀ ਨਜੀਬਾ ਆਖੇ ਮੈਂ ਨਾ ਨਾ ਚਾਹੁੰਦਾ ਤਾਰੁਫ ਕਰੇਂਦਾ ਜਿਹੜੇ ਸਮਝ ਸਕਦੇ ਹੋ ਬੀਬੀ ਹੇ ਕੌਣ ਇਮਾਮ ਦੀ ਪੋਤਰੀ ਏ ਇਮਾਮ ਦੀ ਧੀਏ ਇਮਾਮ ਦੀ ਭਤਰੀਜੀ ਤਿੰਨੋ ਹੈ ਇਮਾਮ ਦਾ ਹਰਮ ਏ ਇਮਾਮ ਦੀ ਮਾਂ ਏ ਮਿੰਨਤ ਕਹਿਆਂ ਦਾ ਦਾਰ ਦੀ ਨਹੀਂ ਮੈਦਾ ਤਾਕੀਦ ਹੈ ਮਿੱਟੀ ਤੇ ਬੰਧ ਹੀ ਉਹ ਹੈ ਜਿਹਦੇ ਦਿਲ ਚ ਕਬਰੇ ਹੁਸੈਨ ਹੋਵੇ ਮੈਂ ਤਾਰੁਫ ਕਰਾਏ ਪਰ ਸਾਰਾ ਸਮਝਾ ਨਹੀਂ ਮਜ਼ੀਦ ਸੌਖਾ ਕਰਕੇ ਤਾਰੁਫ ਕਰੇ ਨਾ ਹੈ ਤੁਹਾਡੇ ਵਾਸੀ ਚ ਹੈ ਕਰ ਛੁੜੇ ਬੀਬੀ ਹੇ ਕੌਣ ਅਲੀ ਦੀ ਪੋਤਰੀ ਹਸਨ ਦੀ ਧੀ ਹੁਸੈਨ ਦੀ ਭਤਰੀਜੀ ਤਿੰਨੋ ਸਜਾਦ ਦਾ ਹਰਮ ਤੇ ਬਾਕਿਰ ਦੀ ਮਾਂ ਕਿਹੜੀ ਅਜ਼ਮਤ ਵਾਲੀ ਬੀਬੀ ਜਿਹਦਾ ਪੰਜ ਇਮਾਮਾਂ ਨਾਲ ਰਿਸ਼ਤਾ ਡਾਇਰੈਕਟ ਹੈ ਫਕਤ ਪੰਜ ਤੱਕ ਨਹੀਂ
ਛੇਵੇਂ ਤੋਂ ਗਿਣ ਕੇ ਬਾਰਵੇਂ ਤੱਕ ਸਾਰਿਆਂ ਦੀ ਮਾਂ। ਮੇਰੀ ਸਹਿਣ ਪਰਮੈਂਦਨ ਮੈਂ ਡਿੱਠੇ ਬਾਕਿਰ ਦੀ ਮਾਂ ਰੋਂਦੀ ਬੈਠੀ ਸਰ ਤੇ ਬੋਸਾ ਦੇ ਕੇ ਫਰਮੈਂਦਨ ਮੇਰੀ ਦੀ ਖੈਮਾ ਕੋ ਬਹਾ ਲੱਗ ਗਈ ਏ ਬਾਸੇ ਜਲ ਵੈਸੇ ਇਵੇਂ ਆਪਣੀ ਮਰਜ਼ੀ ਨਾਲ ਮਰਨ ਖੁਦਕੁਸ਼ੀ ਏ ਬਈ ਜਾਨ ਮੈਂ ਮਸਾਹਿਬ ਪਿਆ ਪੜ੍ਹਦਾ ਇਹ ਕੁਰਾਨ ਦੇ ਸੇ ਮੈਂ ਅੱਗੇ ਇਹਨਾਂ ਦੇ ਮਿਜ਼ਾਜ ਹੱਟੇ ਬੈਠਣ ਮੈਂ ਇਹਨਾਂ ਵਾਸਤੇ ਮਿਹਨਤ ਪਿਆ ਕਰਾਂਦਾ ਇਹ ਬਾਸ ਹੀ ਤਾਂ ਮੈਂ ਪੜ੍ਹਸਾਂ ਬੀਬੀ ਆਦੀ ਹੈ ਖੈਮਾ ਕੋ ਬਹਾਲ ਲੱਗ ਗਈ ਏ ਬਹਿਰ ਆਵਨ ਜਲ ਕੇ ਮਰਨ ਖੁਦਕੁਸ਼ੀ ਏ ਖੁਦਕੁਸ਼ੀ ਦੀ ਮੌਤ ਹਰਾਮ ਏ ਮੈਂ ਕੁ ਸੈਯਦ ਸਜਾਦ ਦੀ ਕਸਮ ਬਾਕਰ ਦੀ ਮਾਂ ਸਰ ਚਾ ਕੇ ਫੁੱਫੀ ਤੋਂ ਨਹੀਂ ਡਿੱਠਾ ਕਦਮਾਂ ਤੇ ਮੱਥਾ ਮਾਰ ਕੇ ਆਦੀ ਏ ਫੁੱਫੀ ਆ ਲਿਆ ਮੈਂ ਕਿਵੇਂ ਆਵਾਂ ਪੰਜ ਮਿੰਟ ਪਹਿਲੇ ਅਕਬਰ ਭਰਾ ਦਾ ਕਾਤਿਲ ਮੇਰੀ ਚਾਦਰ ਲੁੱਟ ਗਈ ਏ ਇਹ ਮਿਆਰ ਤੇਰਾ ਜਿਵੇਂ ਹੁਣ ਕੁਰ ਲਾਂਦਾ ਬੈਠਾ ਮੈਂ ਮੈਂ ਬਗੈਰ ਚਾਦਰ ਦੇ ਕਿਵੇਂ ਆਵਾਂ ਮੇਰੀ ਸਹਿਣ ਆਦੀ ਹੈ ਸਿਰਫ ਤੇਰੀ ਚਾਦਰ ਨਹੀਂ ਚਾਦਰ ਮੇਰੇ ਭਰਾ ਦਾ ਕਾਤਿਲ ਵੀ ਮੇਰੀ ਲੁੱਟ ਗਏ ਮੈਂ ਅੱਜ ਕਰਬਲਾ ਦੀ ਖਾਕ ਕੋ ਸਰ ਦੀ ਤਤਹੀਰ ਬਣਾਈ ਬੈਠੀ ਹਾਂ ਬੁੱਕ ਮਿੱਟੀ ਦਾ ਬਰਾ ਨੇ ਸਾਰੀ ਚਰਵਾ ਕੇ ਫਰਮੈਂਦਨ ਇਹ ਖਾਕ ਸਰ ਦੀ ਚਾਦਰ ਸਮੇਜ ਬਹਿਰ ਆਵਾਂ ਆਦੀ ਅੰਮਾ ਮਰ ਵੈਸਾ ਮੈਂ ਬਹਿਰ ਨਾ ਆਸਾਂ ਮੇਰੀ ਧੀ ਨਾ ਆਵਣ ਦੀ ਵਜ੍ਹਾ ਅੰਮਾ ਮਜਬੂਰੀ ਏ ਕਿਹੜੀ ਮਜਬੂਰੀ ਅੰਮਾ ਖੈਮਾ ਦੇ ਦਰ ਤੇ ਬੈਠੇ ਮੇਰਾ ਵਾਰਿਸ ਸੈਯਦ ਸਜਾਦ ਫੁੱਫੀ ਮੈਂ ਕੋ ਤੇਰੇ ਲੁੱਟੇ ਹੋਏ ਬੁਰਕੇ ਦੀ ਕਸਮ ਏ ਆਪਣੀ ਜ਼ਿੰਦਗੀ ਸਜਾਦ ਮੇਰੇ ਵਾਲ ਅੱਜ ਤੱਕ ਖੁੱਲੇ ਹੋਏ ਨਹੀਂ ਤੁਸਾਂ ਹੱਕ ਵੀ ਅਦਾ ਕਰ ਛੋੜੇ ਹੱਕ ਵੀ ਅਦਾ ਕਰ ਛੋੜੇ ਮੈਂ ਰਾਜ਼ੀ ਹਾਂ ਸੈਯਦ ਸਜਾਦ ਦੀ ਡਾਡੀ ਤੁਹਾਡੇ ਤੇ ਰਾਜ਼ੀ ਰਾ ਸਜਾਦ ਮੇਰੇ ਵਾਲ ਅੱਜ ਤੱਕ ਖੁੱਲੇ ਹੋਏ ਨਹੀਂ ਡਿੱਠੇ ਮਿੰਨਤ ਦੀ ਜਾ ਨਹੀਂ ਆਏ ਮੁਕਾਣ ਦੀ ਨੀਅਤ ਨਾਲ ਬੈਠੇ ਹੋ ਮਜਲੇ ਸੀ ਛੀਆ ਜਾਂ ਕੋਈ ਸੁਣੀ ਹੈ ਮੈਂ ਕਦਾਂ ਮਿੰਬਰ ਤੇ ਮਜ਼ਬੀ ਗਾਲ ਨਹੀਂ ਕੀਤੀ ਮੇਰੀ ਇਹ ਤਬਲੀਗ ਹੈ ਜਿਹੜੇ ਮੈਂ ਲੁਖ ਪਿਆ ਪੜਦਾ ਇੱਕ ਸਵਾਲ ਦਾ ਜਵਾਬ ਮੰਗਣਾ ਹੋ ਮਾਤਮੀਓ ਜਵਾਨੋ ਬਜ਼ੁਰਗੋ ਉਹ ਮੇਰੀਆਂ ਮਾਵਾਂ ਭੈਣਾਂ ਜੈ ਆਪਣੀ ਜ਼ਿੰਦਗੀ ਚ ਮਹਿਕੂਮਾਂ ਦੇ ਵਾਲ ਕਦਾਂ ਨਹੀਂ ਡਿੱਠੇ ਮੁਹੱਬਤ ਪੂਰਾ ਲਿਓ ਬਾਜ਼ਾਰਾਂ ਤੇ ਦਰਬਾਰਾਂ ਦੇ ਵਿੱਚ ਮਾਵਾਂ ਤੇ ਬਹਿਣੀ ਦੇ ਵਾਲ ਸੀਨਾ ਦੁਖੀ ਬੇਸ਼ੱਕ ਮਾਤਮ ਨ ਕਰੇ ਦੁੱਖ ਬਣਨ ਸਜਾਦ ਦੇ ਦੁੱਖ ਬਣਨ ਪਾੜ ਰੇਦਾ ਰੇਦਾ ਹੋ ਵਜਨ ਸਜਾਦ ਦੇ ਦੁੱਖ ਪੜੇ ਵਜਨ ਤਾਂ ਸ਼ਾਮ ਹੋ ਗਈ ਏ ਰਾਤ ਹੋਣ ਵਾਲੀ ਏ ਰਾਤ ਦਮ ਪੋਸੀ ਸਜਾਦ ਦੇ ਦੁੱਖ ਨਹੀਂ ਮੁੱਕਣੇ ਪਰ ਰੋ ਪਿਓ ਹੁਣ ਇੱਕ ਸਵਾਲ ਦਾ ਜਵਾਬ ਦਿਓ ਵੱਤ ਮੈਂ ਇੱਕ ਵੈਣ ਸੁਣਾ ਕੇ ਜਨਾਜ਼ਾ ਮੰਗਾਵਾਂ ਮੈਂ ਚੰਦ ਦੁੱਖ ਪੜਨ ਤੁਸਾਂ ਬੇਤਹਾਸ਼ਾ ਰੋ ਪਿਓ ਤੇ ਯਕੀਨਨ ਤੁਸਾਂ ਬਾਅਦ ਵਿੱਚ ਰੋਂਦੇ ਹੀ ਰਾਵਣੇ ਹੁਣ ਮੈਂ ਕੋ ਦੱਸੋ ਜੇ ਇਤਨੇ ਦੁੱਖ ਤੇ ਮੁਸੀਬਤਾਂ ਡਿੱਠੀਆਂ ਹਨ ਉਹ ਜ਼ਹਿਰ ਜੋਗਾ ਬਚ ਗਿਆ ਅਮੀਰ ਬੰਦੇ ਜਈ ਸੱਤਰ ਤੇ ਹੈ ਤੱਕ ਹੀ ਨਹੀਂ ਬਚ ਗਿਆ ਸ਼ਾਮ ਬਿਨ ਅਬਦੁਲ ਮਾਲਿਕ ਜ਼ਹਿਰ ਦਿੱਤੀ ਅੱਲਾਹ ਦੀ ਲਾਨਤ ਤੋਂ ਇਸ ਕਮੀਨੇ ਤੇ ਤੇ ਯਾਦ ਰੱਖਾ ਹੈ ਸਜਾਦ ਕੋ ਜ਼ਹਿਰ ਵੀ ਮੁਹਰਮ ਕੋ ਮਿਲੀ ਹੈ ਪੰਜ ਨੀ ਤੜਪਦਾ ਰਹੀ ਹੈ ਮਾਸੂਮਾਂ ਦਾ ਵੀਰ ਜ਼ਹਿਰ ਮਿਲੀ ਹੋਈ ਏ ਯਾਦ ਰੱਖਾ ਹੈ ਜ਼ਹਿਰ ਅਸਰ ਜਿਗਰ ਤੇ ਕਰਿੰਦੀ ਏ ਖੂਨ ਦੀਆਂ ਉਲਟੀਆਂ ਆਈਆਂ ਪਰ ਜਿਗਰ ਦਾ ਇੱਕ ਟੁਕੜੀ ਬਾਹਰ ਨਹੀਂ ਆਇਆ ਤੁਹਾਡਾ ਹੱਕ ਬਣਦਾ ਮੇਰੇ ਕੋਲ ਪੁੱਛੋ ਸਈਆ ਦਾਦਾ ਉਹਨੂੰ ਆਦੇ ਜ਼ਹਿਰ ਜਿਗਰ ਤੇ ਅਸਰ ਕਰਿੰਦੀ ਏ ਵੱਤ ਆਦੇ ਸਜਾਦ ਦਾ ਇੱਕ ਟੁਕੜੀ ਬਾਹਰ ਨਹੀਂ ਆਇਆ ਮੈਂ ਕੁਝ ਸਈਆ ਸਮਝ ਕੇ ਮਾਫ਼ ਕਰਾਇ ਜਿਗਰ ਦੇ ਟੁਕੜੇ ਉਹਨਾਂ ਆਉਂਦੇ ਬਾਹਰ ਆਉਂਦੇ ਨੇ ਜਿਨ੍ਹਾਂ ਦਾ ਜਿਗਰ ਬਚ ਵੰਨੇ ਜਿਗਰ ਹੋਵਿਆ ਤਾਂ ਬਹਿਰ ਆਵਿਆ ਇਹਦਾ ਜਿਗਰ ਬਾਜ਼ਾਰ ਖਾ ਗਏ ਇਹਦਾ ਜਿਗਰ ਦਰਬਾਰ ਖਾ ਗਏ
اندا جگر نروار کھا گئے ہیں تھوڑا جی میں ایک دواز دے سے میں ایک وین سناواں اچھا بھائی بہناں اندیاں وی ہیں سن دے بیٹھے ہو تے بہن تے اللہ ایکو او دتی ائی ہن بھائی ہن میرے تو پہلے پڑ گئے ہیں جے کو پانی پیون دا ملے ہا آپ نہیں پیندی بھرا دے توکاں تے چھنکیندی ہے یزید دے چار سی پئی روایت کریں دن جدا اساں سجاد دے سینے والے توک نہیں لائے اساں مر ونوا اساں توک نہ لہاواں اساں کپڑا چا کے ڈٹھا ہا تا گوشت مک گیا ہا اے سینے والی ہڈی نظر پئی آندی ہے روان والے لوگو یہ اتنا لطیف تے کمزور ہو گیا ہا مدینے والے روایت کریں دن سجاد جدا شام وچ ولے نا سجاد نماز واسطے کھڑا تھی ویا ہوا گھل پویا صرف کپڑے نئے نل دے سجاد دا پورا بدن ہل دا کول دیاں بیٹھیاں بچڑے بیٹھن میں آکے بہن اندی بھی یو ہوئی جڑی پانی آپ نہیں پیندی بھرا دے توکاں تے چھنکیندی ہے اے سینے دا گوشت مک وی ایں واسطے گیا ہا بابے ہونا پردے راندے ہیں جے پانی پاونا ہا او پہلے سم گئی ہے ایں واسطے زنجیر جسم دا گوشت کھا گئے پر اللہ کوئی وکھری بہن عطا کیتی ہے حسین کو آلیا جیندے ہی اوکھا ویلا بنے نا یارہ وچوں میرے نو مظلوم امام ہی ہو جائیں جنہ کو زہر ملی ہے جے کوئی زہر ملی ہے نا وہ اپنے اوکھے ویلے یاد آلیا کو کیتے پہلی الٹی خون دی آئیے نہ کہندی دے ناویں حقل ماری اس نہ بچنا دے ناویں حقل ماری اس سجاد آسمان دموں کر کے آدھے میں ڈالا آج میں ڈی بھی کوئی زینب جائی بین ہو ویا میں ڈی آخری الادار تک ہر چہرے تے نگاہ جڑے رو پائے ہو تو ڈا بھلا ہوئے جڑے چپ کر کے بیٹھے ہو زینب جی بین دنا ہے اجا زینب دی بے نہیں مکی سران نو بڈا ہویا وین رات گھٹا میں آئی بیٹھیاں تیرے بابے نال وعدہ کیتا ہے میں نسال دی زامنا رو نہیں میں آئی بیٹھیاں سجادہ دے محمد باقر بڑے دور دے مہمان آ گئے میرا لال میں کو پک ہو گئے میں بچدا نا میریاں چند وسیت وسیعت نا ہے باقر ہی ہوئے آئے جی میں جھک دو پانی آن دے قدمہ تے آت راک کے تسنیہ دا پیغام دے کیا دے بابا مرنا ہویا ہوں ایلے مار گیا ہویا جڑا اٹھ تو پہلا ہم دیا ہی بابا ویلے مار گیا ہویا جڈا بہے بہے کے ودی ٹر دی ائی جڈا چادر ودی منگ دی ائی سیدہ دے مل لال ایویں یقین نہ آوی میں دے قریب باکر قریب ہے سیدہ دے دروازے دو دیکھ باقری او جیاں منظر ڈٹے قدماں تے متا مار کے آدھے دعا مانگو میں تیرے تو پہلے مار بنا سجاد آدھے موت کیوں منگنے آدھے بابا اللہ دنا تے دیکھ ڈاڈی زہرا پاسے تو ہاتھ چاہی کھڑی ہے ڈاڈا حسین بھئی ودا کے آدھے بابے کل پوچھا حالے تھکا نائے بچڑا دکھاں تو جند چھٹ گئی آئی بابے کو آکھ میں گھنن واسطے آیا کھن سجادہ دے میرے لال آج سارے آئے کھن میرے کل وقت تھوڑے
ਮੜੀਆਂ ਚੰਦ ਵਸੀਤ ਬਾਕਰਾ ਦੇ ਦਸ ਕਿਹੜੀ ਵਸੀਅਤ ਹੋਵੇ 26 ਮੁਹਰਮ ਬੈਠੇ ਮਾਤਮੀ ਹੋਵੇ ਪੜਾ ਸਜਾਦ ਦੀ ਵਸੀਅਤ ਜਿਹੜਾ ਹੁਸੈਨ ਦਾ ਪਹਿਲਾ ਮਾਤਮੀ ਹੈ ਤੁਸਾਂ ਮਾਤਮ ਦਾ ਪੁਰਸਾ ਦੇਂਦੇ ਹੋ ਪਰ ਕੰਡ ਚ ਖੂਨ ਨਿਕਲਦਾ ਇਹਦੀਆਂ ਅੱਖਾਂ ਚ ਰਾਤ ਵਾਂਦੀ ਰਹੀ ਮੈਂ ਸਜਾਦ ਦੀ ਵਸੀਅਤ ਪੜਾ ਤੇ ਅਦਾਦਾਰ ਦੀ ਕਿਵੇਂ ਹੋ ਸੰਗਦੇ ਅੱਖ ਦਾ ਵਜ਼ੂ ਨਾ ਹੋਵੇ ਬਾਕਰਾ ਦੇ ਕਿਹੜੀ ਵਸੀਅਤ ਰਾਤ ਵੱਧ ਗਈ ਹੈ ਰਾਤ ਰੋਕਿਆ ਦੇ ਪਹਿਲੀ ਵਸੀਅਤ ਗੁੱਸਲ ਆਪ ਦੇਵੇਂ ਤੇ ਕੋ ਜ਼ਖਮਾਂ ਦਾ ਪਤਾ ਹੈ ਮੇਰੀ ਕੰਡ ਜ਼ਖਮੀ ਹੈ ਮੇਰਾ ਗਲ ਜ਼ਖਮੀ ਹੈ ਗੁੱਸਲ ਆਪ ਦੇਵੇਂ ਤੂੰ ਜ਼ਖਮਾਂ ਤੋਂ ਵਾਕਿਫ ਹੈ ਤੁਹਾਡੀ ਜ਼ਿੰਦਗੀ ਹੋਵੇ ਔਲਾਦ ਦੀ ਜ਼ਿੰਦਗੀ ਹੋਵੇ ਕਫਨਾ ਪਵਾਵੇ ਤੂੰ ਮੌਕੇ ਦਾ ਗਵਾਹ ਹੈ ਬਾਕਰਾ ਦੇ ਬਾਬਾ ਗੁੱਸਲ ਜੋ ਦੇਵਣੇ ਪਾਣੀ ਤਾਂ ਪਾਵਣਾ ਪਾਉਂਦੇ ਬਾਬਾ ਹੱਥ ਤਾਂ ਲਾਵਣਾ ਪਾਉਂਦੇ ਬਾਬਾ ਮੈਂ ਕਿਵੇਂ ਗੁੱਸਲ ਲੈਵਾਂ ਸਯਦਾ ਦੇ ਹੱਥ ਹੋਲ ਲਾਵੇ ਮੇਰੇ ਜ਼ਖਮ ਜਾਂ ਨਹੀਂ ਛੁੱਟੇ ਜਦਾਂ ਪੈਰਾਂ ਤੇ ਪਾਣੀ ਪਾਵੇ ਹੱਥ ਹੋਲ ਲਾਵੇ ਮੈਂ 1400 ਮੀਲ ਦਾ ਥੱਕਾ ਹੋਇਆ ਆਖਰੀ ਵੇਣ ਟੁਰ ਗਏ ਸਜਾਦ ਮੁਹੰਮਦ ਬਾਗ ਕੇ ਰਿਵਾਇਤ ਕਰੇਂਦੇ ਮੈਂ ਮਈਆ ਤਖਤੇ ਤੇ ਰੱਖਾ ਹੈ ਬਾਕੇ ਰਾਦੇ ਮੈਂ ਕੁਛ ਸ਼ਾਮ ਵਾਲੇ ਜ਼ਖਮ ਤਾਜ਼ੇ ਨਜ਼ਰ ਆਏ ਮੈਂ ਵਸੀਅਤ ਮੁਤਾਬਿਕ ਪਾਣੀ ਹੌਲੇ ਪੈਨ ਇਤਨਾ ਪੈਂਦਾ ਨਾ ਜਿਤਨਾ ਅੱਖੀ ਚੋਂ ਰੱਤ ਬਣ ਕੇ ਵਹਿ ਵੈਂਦੇ ਪਿਓ ਦੀ ਅੱਖੀ ਤੇ ਬੋਸਾ ਦੇ ਕੇ ਆਦੇ ਰੱਤ ਰੋਕ ਮਈਆ ਤਾਂ ਹਲ ਗਈ ਹੈ ਬਚਲੇ ਦੀ ਦਾੜੀ ਚੁੰਮ ਕੇ ਆਦੇ ਰੱਤ ਕਿਵੇਂ ਰੋਕਾਂ ਦੱਸ ਬਾਕਰ ਬੇਵਾਸੀ ਅੱਖੀਆਂ ਚੂ ਵਹਿੰਦੀ ਏ ਰਾਤ ਕਿਵੇਂ ਰੋਕਾਂ ਦੱਸ ਬਾਕਰ ਬੇਵਾਸੀ ਅੱਖੀਆਂ ਚੂ ਵਹਿੰਦੀ ਏ ਉਹ ਮੈਂ ਕੋਈ ਨ ਲੱਗਦਾ ਏ ਬਦਮਾਸ਼ਾਂ ਵਿੱਚ ਮੇਰੀ ਮਾਂ ਪਈ ਉੱਠ ਤੂੰ ਲੈ ਮਾਤਮ ਜੈ ਦੇ ਤੁਹਾਡੇ ਮਜ਼ਹਬ ਵਿੱਚ ਹਰ ਜਾ ਇਮਤਿਹਾਨ ਗਿਣਨ ਦੀ ਨਹੀਂ ਆਉਂਦੀ ਹੌਸਲੇ ਨਾਲ ਬੜੇ ਹੌਸਲੇ ਨਾਲ ਜ਼ਿੰਦਗੀ ਦਾ ਕੋਈ ਪਤਾ ਨਹੀਂ ਯਾਰਾਂ ਇਮਾਮਾਂ ਦੇ ਜਨਾਜ਼ੇ ਭਈਆ ਮੇਰੇ ਮੈਂ ਆਪਣੀ ਜ਼ਾਕਰੀ ਚ ਬਰਾਮਦ ਕਰਾਏ 7 ਮੁਲਕਾਂ ਚ ਜ਼ਿਕਰ ਕੀਤੇ ਇਹਨਾਂ ਗੁਨਾਹਗਾਰ ਅੱਖੀ ਨਾਲ ਡਿੱਠੇ ਇਹ ਕਬਰੇ ਹੁਸੈਨ ਤੇ ਮੈਂ ਦੱਤੇ ਯਾਰਾਂ ਤੂੰ ਜਾਂਦਾ ਜਨਾਜ਼ਾ ਆਵੇ ਮੂਮਿਨ ਅਦਾਦਾਰ ਸੋਹਣਾ ਜਨਾਜ਼ਾ ਤਿਆਰ ਕਰੇ ਨੇ ਉੱਤੇ ਫੁੱਲ ਰੱਖਦੇ ਨੇ ਮੈਂ ਕੋ ਗਾਜ਼ੀ ਦੇ ਕੱਟੇ ਬਾਦੂਆਂ ਦੀ ਕਸਮ ਦੂਈਓ ਜੀਆਂ ਮਜ਼ਲੂਮਿਨ ਇਨਾ ਦਾ ਜਨਾਜ਼ਾ ਹੋਵੇ ਮੂਮਿਨ ਉੱਤੇ ਸੰਜੀਰ ਰੱਖਦੇ ਨੇ ਇੱਕ ਬਗਦਾਦ ਦਾ ਕੈਦੀ ਮੇਰਾ ਸਤਵਾਂ ਮਾਤਮ ਕਰੋ ਇੱਕ 18 ਧੀਆਂ ਦਾ ਬਾਬਾ ਉਹ ਜਿਹੜੇ ਪਿੱਛਾ ਖੜੇ ਹੋ ਤੁਸੀਂ ਹੱਕ ਅਦਾ ਕਰੋ ਗੈਰਤੁੱਲਾ ਦਾ ਜਨਾਜ਼ਾ ਆਉਣੇ ਇੱਕ ਬਗਦਾਦ ਦਾ ਕੈਦੀ ਵੀ ਆ ਸ਼ਾਮ ਦਾ ਕੈਦੀ ਜਾਂਦਾ ਹੁਣੇ ਜਨਾਜ਼ਾ ਆਉਣੇ ਹੁਣ ਮੈਂ ਕੋ ਦੱਸਾਓ ਬੰਦਾ ਦੁਨੀਆਂ ਤੋਂ ਟੁਰ ਵੰਜੇ ਮੈਂ ਇਹ ਮਕਸਦ ਨਹੀਂ ਤੁਸਾਂ ਬੇਤਾਸ਼ਾ ਰੋਸੋ ਤਾਂ ਮੇਰੀ ਮਜਲੇ ਸੋਸੀ ਮੈਂ ਚਾਹੁੰਦਾ ਜੋ ਪਣਾ ਇਹ ਬੱਚੇ ਹੀ ਸਮਝਣ ਮੈਂ ਆਖੇ ਦੁਨੀਆਂ ਤੂੰ ਕੋਈ ਟੁਰ ਵੰਜੇ ਕਫਨ ਕਿਤਨੇ ਲੋੜ ਹੁੰਦੇ ਮੈਂ ਕੋਈ ਸਾਰੇ ਜਵਾਬ ਦਿਓ ਉਹ ਜਿਹੜੇ ਪਿੱਛਾ ਖੜੇ ਹੋ ਮੈਂ ਕੋਈ ਇਸ਼ਾਰੇ ਨਾਲ ਜਵਾਬ ਦਿਓ ਕਫਨ ਕਿਤਨੇ ਲੋੜ ਹੁੰਦੇ ਇੱਕ ਕਫਨ ਮਾਤਮ ਤੁਹਾਡੇ ਮਜ਼ਾ ਵੀ ਜਾਏ ਕਹੇ ਆਲਮ ਦਾ ਲਫ਼ਜ਼ ਨਹੀਂ ਬਾਕਰ ਲਲੂਮਾ ਦਾ ਜਦਾ ਮੇਰਾ ਬਾਬਾ ਟੁਰੇ ਮੈਂ 9 ਕਫਨ ਪਵਾਏ ਬਾਕਰਾ ਦਾ ਕਫਨ ਪਵੇ ਨਾ ਰੰਗ ਤਬਦੀਲ ਆਦੇ ਮੈਂ ਦੂਜਾ ਕਫਨ ਪਵਾਏ ਰੰਗ ਤਬਦੀਲ ਆਦੇ ਬਾਬਾ
رات روک جیو جیاں کفن آک میں اوہ جیاں کفن پوام آکھیں تا عرش دا کفن منگا دیم سجادا دے میری منے نئے میں کو کفن نہ پوام باکرا دے بابا کفن نہ پوام داستا سئی کفن دی جاتے تے کو کیسے پوام میاں تا حال گیا ہے بچڑے دی داری چمکیا دے میں کو کڑیاں پوام دا چان بچڑا یا گالتا دل کو کھان دیئے میں ملنا ہے پین سکینہ کو او میں کو بین تو شرم جو او مت او آنکھے میں کہہ دل باکر آدھے میں چوتھا کفن پوائے بے شاکی وین تو بات جنادہ گھنوے میں چوتھا کفن پوائے میں آنکھے بابا میں دو دیکھ میں شکر دی تسبیح پیا پڑھ دوں لفظ سمجھے اے او لفظ میں لگا ونجنے تو سماتم کریں دارا ونے بابا میں شکر دی تسبیح پیا پڑھ دوں میں شکر گزار آج میں کہہ دی نا میں پردیسی نا میں تک سونا کفن پوائے سجادہ در تو شکر گزارے وقت میڈا درد سون بابا کیڑا درد میں یا تحال گیا ہے بچڑے دی داری چمکیا دائے تیڑے پیو کو کفن تا مل گیا ہے بے کفن میں پھر سامائی اندے زخم سجاد نہیں دو سنگیا اوئی چولے وچ دفنائی اندے کان دے زخم نہیں چھٹ دے